हर बंदा इत्थे आवे ते हथियार लैते आवे। बदमाश उन्होंने घरे बैठे हैं, बंदा सीधे फायर मारे ने, बंदे बेहोश पाए ते साडे पूरे जिले च बान बचा खड़ा है। वीर काले शाह दे मजीद शाह दे उन्ना राजा दे शेवरा नाले बान बचा है। साडा डीपीओ साडा डीसी साडा SHO सारे थाना दे सारे सुनते पाए, सारा जहान सुनता पिया है। ਇਹ ਸ਼ਾਹ ਵੱਡੇ ਲਈ ਅਸਾਂ ਨਸ਼ਾ ਦਾ ਬੱਚਾ ਹੀ ਨਹੀਂ ਛੱਡਣਾ। ਇਹ ਆ ਤੇ ਹਕੂਮਤ ਐਕਸ਼ਨ ਲਵੇ। ਬਦਮਾਸ਼ ਬੰਦੇ ਜਿਨ੍ਹਾਂ ਬੰਦਾਂ ਨੂੰ ਫਾਇਰ ਮਾਰਨ ਉਹ ਮੌਕੇ ਤੇ ਬੈਠੇ ਨੇ। ਇਹ ਹਰ ਬੰਦੇ ਦਾ ਇੱਥੇ ਆਉਣਾ ਚਾਹੀਦਾ ਹੈ। ਸਾਡੇ ਸਰਦਾਰ ਸਾਰੇ ਲਖਵੇਰੇ ਸਾਰੇ ਸਾਹਿਬਜ਼ਾਦੇ ਸਾਰੇ ਮਲਕੇਰੇ ਮਹਾਰਸ਼ੀਪ ਤੋਂ ਹਰ ਬੰਦੇ ਦਾ ਹੱਕ ਇੱਥੇ ਬੰਨ ਤੇ ਆਵੇ। ਹੁਣੇ ਆਵੇ ਹਕੂਮਤ ਸਾਡੀ DPO DC ਸਾਰੇ ਇੱਥੇ ਆਵੇ। ਆ ਮੌਕਾ ਵੇਖਣ।